बेनती करते हैं जी जो कुत्तियां ने इन्होंने रखे हुए पिटबुल उन्होंने उत्ते सख्त कार्रवाई की जाए। कोई भी कुत्ता घर रखना अलाउड ना करे। साढ़े महल्ले इस एक नहीं दो बहुत चांस हो जाए जी। कोई बच्चा सेफ नहीं है इतने, कोई लेडीज नहीं। गुरुद्वारा साहब की रोड है जी, ये गुरुद्वारा साहब में संगत सवेरे शाम आँदी जाती है नेरे भी, कोई सेफ्टी नहीं है। ਕੀ ਨਾਮ ਹੈ ਭਾਈ ਜੀ? ਮੇਰਾ ਨਾਮ ਜਰਨੈਲ ਸਿੰਘ ਖਾਲਸਾ ਜੀ, ਮੈਂ ਇੱਥੇ ਨਾਲ ਹੀ ਮੇਰਾ ਘਰ ਉੱਥੇ ਰਹਿਣਾ ਜੀ। ਗੁਰਤੇਗ ਬਹਾਦਰ ਨਗਰ ਚ ਰਹਿੰਦੇ ਬਿਲਕੁਲ ਜੀ ਬਿਲਕੁਲ, ਅੱਜ 5-6 ਘਰ ਛੱਡ ਕੇ ਮੇਰਾ ਜਿਹੜਾ ਜੀ ਗੁਰਤੇਗ ਬਹਾਦਰ ਨਗਰ ਦੇ ਵਿੱਚ ਇੱਕ ਲੇਡੀ ਨੂੰ ਕੁੱਤੇ ਨੇ ਵੱਢਿਆ ਜੀ। ਹਾਂਜੀ, ਉਹਦੇ ਬਾਰੇ ਕਿਆ ਕਹਿੰਦੇ ਕਿ ਤੁਸੀਂ? ਉਹਦੇ ਬਾਰੇ ਦੇਖੋ, ਅਸੀਂ ਜਿਹੜਾ ਵੀ ਉਹ ਵਿਚਾਰੀ ਕੁੜੀ ਨਾਲ ਹੋਇਆ ਆ ਉਹਦੇ ਨਾਲ ਬਹੁਤ ਮਾੜੀ ਗੱਲ ਹੋਈ ਆ। ਅਸੀਂ ਤਾਂ ਅਰਦਾਸ ਕਰਦੇ ਗੁਰੂ ਸਾਹਿਬ ਅੱਗੇ ਕਿ ਉਹ ਬਚ ਜਾਵੇ ਜੀ, ਕਿਉਂਕਿ ਜਿੱਦਾਂ ਦੇ ਹਾਲਾਤ ਦੱਸ ਰਹੇ ਨੇ ਅਤੇ ਜਿੱਦਾਂ ਦੀ ਬਲੀਡਿੰਗ ਹੋਈ ਆ ਇੱਥੋਂ ਵੱਢਿਆ ਉਹਦੇ ਜਾਂ ਲੱਤ ਬਾਂਹ ਤੋਂ ਜਿੱਥੋਂ ਵੀ ਕੱਟਿਆ ਕੁੱਤੇ ਨੇ, ਉਹ ਜੇ ਬਚ ਵੀ ਜਾਂਦੀ ਆ ਤਾਂ ਬੜੀ ਉਹਦੀ ਕਿਸਮਤ ਚੰਗੀ ਹੈ ਜੀ। ਠੀਕ ਹੈ ਜੀ, ਪਰ ਉਹ ਸਭ ਤੋਂ ਮਾੜੀ ਗੱਲ ਇਹ ਆ ਵੀ ਇੱਥੇ ਘਰ ਘਰ ਕੁੱਤੇ ਲੋਕਾਂ ਰੱਖੇ ਹੋਏ ਨੇ ਜੀ, ਕਿਉਂਕਿ ਕੁੱਤੇ ਇੰਨੇ ਕੁ ਛੋਟੇ ਘਰਾਂ ਦੇ ਵਿੱਚ ਰੱਖਣੇ ਬਿਲਕੁਲ ਨਜਾਇਜ਼ ਨੇ ਜੀ, ਜਾਇਜ਼ ਨਹੀਂ ਹੈਗੇ ਜੀ। ਕਿਉਂਕਿ ਜੇ ਆਮ ਇਨਸਾਨ ਨੂੰ ਵੀ ਕਹਿੰਦੇ ਕੁੱਤਾ ਜਿਹਨਾਂ ਰੱਖਿਆ ਹੁੰਦਾ ਜੀ, ਉਹ ਵੀ ਅਗਲਾ ਕਹਿੰਦਾ ਨਹੀਂ ਜੀ ਇਹ ਵੱਢਦਾ ਨਹੀਂ ਹੈਗਾ ਜੀ। ਜੇ ਨਹੀਂ ਵੱਢਦਾ ਜਦੋਂ ਕਿਸੇ ਨੂੰ ਵੱਢ ਲੈਂਦਾ, ਹੁਣ ਦੇਖੋ ਆਹ ਬੱਚੀ ਨੂੰ ਜਿਹਨੇ ਵੱਢਿਆ ਜੀ ਕੁੱਤੇ ਨੇ, ਅਤੇ ਉਹਦਾ ਪਰਿਵਾਰ ਕਹੀ ਜਾਂਦਾ ਜੀ ਵੱਢ ਲੈਂਦੇ ਕੋਈ ਗੱਲ ਨਹੀਂ ਇਲਾਜ ਕਰਾਉਂਦੇ। ਇੱਕ ਇਲਾਜ ਕਰਾਉਣਾ ਹੀ ਇਹ ਗੱਲ ਨਹੀਂ ਹੈਗੀ, ਇਲਾਜ ਤੱਕ ਸੀਮਤ ਨਾ ਰਹੋ। ਉਹਦਾ ਤਾਂ ਉਹਨੂੰ ਤਾਂ ਬੱਜਲ ਸਾਰੀ ਉਮਰ ਵਾਸਤੇ ਕਰ ਦਿੱਤਾ ਨਾ ਜੀ, ਜੇ ਉਹਨੂੰ ਠੀਕ ਕਰ ਸਕਦੇ ਤਾਂ ਕਰਕੇ ਦਿਖਾਉਣ ਜੀ ਇਹ। ਠੀਕ ਹੈ ਨਾ ਜੀ, ਸੋ ਇਹ ਕੁੱਤੇ ਮੇਰੇ ਹਿਸਾਬ ਨਾਲ ਤਾਂ ਰੱਖਣੇ ਨਹੀਂ ਚਾਹੀਦੇ। ਇੱਥੇ ਘਰ ਘਰ ਦੇ ਵਿੱਚ ਹੋਰ ਵੀ ਕਈ ਕੁੱਤੇ ਰੱਖੇ ਹੋਏ ਨੇ, ਉਹਨਾਂ 'ਤੇ ਵੀ ਐਕਸ਼ਨ ਹੋਣਾ ਚਾਹੀਦਾ। ਮੇਰੇ 'ਤੇ ਇਹ ਸਰਕਾਰ ਅੱਗੇ ਵੀ ਬੇਨਤੀ ਆ, ਪ੍ਰਸ਼ਾਸਨ ਅੱਗੇ ਵੀ ਬੇਨਤੀ ਆ ਜੀ, ਅਤੇ ਜਿੱਥੇ ਸਾਡੀ ਲੋੜ ਪਊਗੀ ਅਸੀਂ ਸਾਰਾ ਮਹੱਲਾ ਲੈ ਕੇ ਨਾਲ ਤੁਰਾਂਗੇ ਜੀ। ਇਹ ਸਾਡੇ ਵੱਲੋਂ ਬਿਲਕੁਲ ਠੋਕੇ ਆ ਜੀ, ਗੱਲ ਕਲੀਅਰ ਗੱਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਕੀ ਨਾਮ ਹੈ ਜੀ? ਮੇਰਾ ਨਾਮ ਬਲਜੀਤ ਸਿੰਘ। ਕਿਹੜਾ ਮਹੱਲਾ ਜੀ? ਕੀ ਮਸਲਾ ਹੈ? ਪਹਿਲਾਂ ਅੱਜ ਜਿਹੜੇ ਲੇਡੀ ਨੇ ਕਦੋਂ ਵੱਢਿਆ ਕੁੱਤੇ ਨੇ ਪਿਟਬੁੱਲ ਨੇ, ਇਹ ਪਤਾ ਲੱਗਿਆ ਵੀ ਤੁਹਾਡੇ ਵੀ ਪਹਿਲਾਂ ਵੀ ਤੁਹਾਨੂੰ ਵੀ ਵੱਢਿਆ ਸੀ? ਹਾਂਜੀ, ਜਦ ਵੀ ਤੁਸੀਂ ਕਿਹਾ ਸੀ ਵੀ ਇਹਨਾਂ ਨੂੰ ਛੱਡ ਵੀ, ਪਿਛਲੇ ਸਾਲ ਸਾਨੂੰ ਵੀ ਮੈਂ ਆਪਣੇ ਡੋਗੀ ਨੂੰ ਘੁਮਾ ਰਿਹਾ ਤਾ ਅਤੇ ਇਹਨਾਂ ਦੇ ਕੁੱਤੇ ਦੋਵੇਂ ਖੁੱਲ੍ਹੇ ਛੱਡੇ ਹੋਏ ਤੇ ਪਿਟਬੁੱਲ, ਅਤੇ ਪਿਟਬੁੱਲ ਜਦੋਂ ਮੈਂ ਘੁਮਾ ਰਿਹਾ ਦੋਵਾਂ ਨੇ ਆ ਕੇ ਮੇਰੇ ਕੁੱਤੇ ਨੂੰ ਫੜ ਲਿਆ। ਕੁੱਤੇ ਨੂੰ ਫੜਿਆ ਹੋਇਆ ਸੀ, ਡੰਡੇ ਮਾਰ ਮਾਰ ਕੇ ਛੁਡਾਇਆ, ਮੈਂ ਗੋਦੀ ਚੱਕਿਆ, ਗੋਦੀ ਚੱਕੇ ਨੂੰ ਮੇਰੀ ਬਾਂਹ ਫੜ ਲਈ, ਮੇਰੀ ਬਾਂਹ 'ਤੇ ਵੀ ਇਹਨੇ ਦੰਦ ਮਾਰੇ ਅਤੇ ਮੈਂ ਵੀ ਟੀਕੇ ਲਵਾਏ ਅਤੇ ਆਪਣੇ ਮੇਰੇ ਡੋਗੀ ਨੂੰ ਤਾਂ ਪਹਿਲੇ ਹੀ ਲੱਗੇ ਹੋਏ ਸੀ। ਅਤੇ ਉਹਦੇ ਬਾਅਦ ਫਿਰ ਇਹਨਾਂ ਦਾ ਮੈਂ ਆ ਕੇ ਘਰਾਂ ਆ ਕੇ ਮੈਂ ਅਤੇ ਮੇਰੀ ਮਿਸਿਜ ਆ ਕੇ ਗਏ ਅਤੇ ਜਿਹਨਾਂ ਨੇ ਕਿਹਾ ਵੀ ਸਾਡੇ ਕੁੱਤੇ ਦੇ ਟੀਕੇ ਲੱਗੇ ਹੋਏ ਆ, ਅਤੇ ਇਹਨਾਂ ਨੇ ਮੇਰੇ 'ਤੇ ਮਾਫ਼ੀ ਮੰਗੀ ਵੀ ਸੌਰੀ ਫੀਲ ਕਰੀ ਵੀ ਸਾਤੇ ਗਲਤੀ ਹੋ ਗਈ ਵੀ ਜਿਹੜੇ ਅਸੀਂ ਖੁੱਲ੍ਹੇ ਛੱਡੇ ਹੋਏ ਤੇ, ਅਤੇ ਸਾਨੂੰ ਮਾਫ਼ ਕਰੋ ਵੀ ਜਿਹੜਾ ਤੁਹਾਡਾ ਖਰਚਾ ਹੋਊਗਾ ਟੀਕਿਆਂ ਦਾ ਅਸੀਂ ਦੋਗੇ। ਅਸੀਂ ਕਿਹਾ ਵੀ ਇੰਨੇ ਮਰੇ ਨਹੀਂ ਹੋਏ, ਅਸੀਂ ਟੀਕੇ ਆਪੇ ਲਵਾ ਲਵਾਂਗੇ, ਅਸੀਂ ਸਰਕਾਰੀ ਹੋਸਪਿਟਲ ਵਿੱਚ ਟੀਕੇ ਲਗਵਾਏ। ਇਹਨਾਂ ਦੇ ਕੁੱਤਿਆਂ ਦੇ ਦੋ ਰੱਖੇ ਹੋਏ ਆ, ਦੋ ਦੇ ਵਿੱਚ ਤੇ ਇੱਕ ਕਾਰਡ ਦਿਖਾਇਆ, ਜਦੋਂ ਕਿ ਦੋ ਰੱਖੇ ਹੋਏ ਆ ਇੱਕ ਦਾ ਕਾਰਡ, ਕਾਰਡ ਦੇ ਵਿੱਚ ਵੀ ਇਹਨਾਂ ਦੀ ਟੀਕੇ ਨਹੀਂ ਲੱਗੇ ਹੋਏ ਤੇ, ਉਹ ਜਾ ਕੇ ਮੈਂ ਡਾਕਟਰ 'ਚ ਵੈਟਰੀ ਹੋਸਪਿਟਲ ਦੇ ਵਿੱਚ ਜਾ ਕੇ ਡਾਕਟਰ ਨੂੰ ਚੈੱਕ ਕਰਾਇਆ, ਉਹਨਾਂ ਨੇ ਚੈੱਕ ਕਰਕੇ ਦੱਸਿਆ ਜਿਹੜੇ ਟੀਕੇ ਆ ਨਹੀਂ ਲੱਗੇ, ਫਿਰ ਮੈਂ ਆਪਣੇ ਟੀਕੇ ਲਵਾਏ।